ਮੇਰਾ ਅੱਖਾਂ 'ਚ ਪਾਣੀ ਆ ਗਿਆ ਕਰੇ ਦਰਸ਼ਨ ਹੀ ਹੋ ਗਏ ਇੰਨੇ ਮੈਨੂੰ ਬੜਾ ਚੱਲ ਰੋ ਨਾ ਰੋ ਰੋ ਨਾ ਬਾਬਾ ਜੀ ਕੋਈ ਗੱਲ ਨਹੀਂ ਭਰਾ ਦਲ ਦਲ ਚ ਬੜਾ ਫਸਿਆ ਵਾ ਨੱਚੇ ਜੀ ਕਿਤਨਾ ਕਢਾਓ ਤੂੰ ਮੇਰਾ ਪੁੱਤ ਇੱਦਾਂ ਕਰ ਹਾਂਜੀ ਤੂੰ ਮੇਰੇ ਨਾਲ ਆ ਜਾ ਹਾਂਜੀ ਮੇਰੇ ਨਾਲ ਸੇਵਾ ਚ ਰਿਹਾ ਕਰ ਹਾਂਜੀ ਹਾਂਜੀ ਠੀਕ ਹੈ ਜੀ ਜੋ ਦਵਾਈ ਬੂਟੀ ਤੈਨੂੰ ਚਾਹੀਦੀ ਆ ਹਾਂਜੀ ਮੈਂ ਤੇਰੇ ਬਹੁਤ ਵੀਡੀਓ ਬਹੁਤ ਜ਼ਿਆਦੀਆਂ ਜਿਹੜੀਆਂ ਲੋਕ ਕੁੜੀ ਕੁੜੀ ਨੇ ਨਹੀਂ ਘੱਲਿਆ ਗਾੜੀ ਕੁੜੀ ਤੂੰ ਆਪਣਾ ਮਨ ਬਣਾ ਮਨ ਤੂੰ ਬਣਾ ਹੀ ਲਿਆ ਜੇ ਤੂੰ ਮਨ ਬਣਾਇਆ ਤੇ ਤੁਹਾਡੇ ਦਰਸ਼ਨ ਕਰਨੇ ਮੇਰਾ ਪ੍ਰਮਾਤਮਾ ਨੇ ਅੱਜ ਮਿਲਾਤਾ ਮੈਂ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਤੂੰ ਮੇਰਾ ਭਰਾ ਇੱਦਾਂ ਕਰ ਮੇਰੀ ਗੱਲ ਸੁਣ ਆਪਣਾ ਵੀਰੇ ਮੇਰੀ ਗੱਲ ਸੁਣ ਤੈਨੂੰ ਦਵਾਈ ਵੀ ਦਵਾਵਾਂਗੇ ਤੈਨੂੰ ਖੁਰਾਕ ਵੀ ਦਵਾਵਾਂਗੇ ਠੀਕ ਹੈ ਜੀ ਤੂੰ ਆਪਣਾ ਮਨ ਬਣਾ ਲਾ ਜੇ ਹੁਣੇ ਮੇਰੇ ਨਾਲ ਜਾਣਾ ਹੁਣੇ ਚੱਲ ਜਾ ਆਪਣਾ ਪਿੰਡ ਮਰਹਾਣਾ ਜ਼ਿਲ੍ਹਾ ਤਰਨ ਤਾਰਨ ਜਦੋਂ ਤੂੰ ਮੇਰੇ ਮੈਂ ਮੇਰਾ ਨੰਬਰ ਲਿਖ ਲਾ ਜਦੋਂ ਕੱਢ ਕੇ ਲੈ ਗਈ ਗੱਡੀ ਤੋਂ ਤੇ ਮੇਰਾ ਵੀਰ ਤੇਰਾ ਜੋ ਵੀ ਤੂੰ ਨਸ਼ਾ ਕਰਦਾ ਵਾ ਹਨਾ ਉਹ ਤੂੰ ਆਪਣਾ ਮਨ ਬਣਾ ਤੇਰੀ ਖੁਰਾਕ ਤੇਰੀ ਦਵਾਈ ਬੂਟੀ ਉਹ ਆਪਾਂ ਸੇਵਾ ਚ ਦਵਾਵਾਂਗੇ ਜਿੰਨੀਆਂ ਦਿਹਾੜੀਆਂ ਨਾਲ ਮੇਰਾ ਕਿਹੜਾ ਪਿੰਡ ਆਪਣਾ ਮੇਰਾ ਪਿੰਡ ਜੇ ਮੈਥੇ ਲੱਗੇ ਆ ਜੀ ਅੱਛਾ ਜੀ ਆ ਵੀਰ ਨਸ਼ਾ ਕਹਿੰਦਾ ਮੈਂ ਛੱਡਣਾ ਮੈਂ ਤੁਹਾਨੂੰ ਲਾ ਕੇ ਆਇਆ ਕੰਮ ਹੁਣ ਮੈਥੇ ਜਾਣਾ ਨਹੀਂ ਜਾਣਾ ਨਹੀਂ ਇੱਥੇ ਕਦੀ ਕਿਤੇ ਸੌਂ ਜਾਣਾ ਕਦੀ ਕਿਤੇ ਸੌਂ ਜਾਣਾ ਤੂੰ ਮੇਰਾ ਪੁੱਤ ਮੇਰਾ ਵੀਰ ਨਾਲ ਹੀ ਰੱਖੋ ਨਾਲ ਹੀ ਲੈ ਗਏ ਮੇਰਾ ਨੰਬਰ ਮੈਂ ਤੁਹਾਨੂੰ ਆਪਣਾ ਪਰਸਨਲ ਨੰਬਰ ਦੇਣ ਡਿਆ ਠੀਕ ਆ ਜਦੋਂ ਮਰਜ਼ੀ ਮੈਨੂੰ ਫੋਨ ਲਾ ਦੀ ਮੈਂ ਅੰਮ੍ਰਿਤਸਰ ਵੀ ਆਉਂਦਾ ਰਹਿੰਦਾ ਠੀਕ ਆ ਮੈਂ ਅੰਮ੍ਰਿਤਸਰੋਂ ਵੀ ਤੈਨੂੰ ਲੈ ਜਾਊਂਗਾ ਬਹੁਤ ਹੀ ਗੱਲ ਆ ਆਪਣਾ ਪਿੰਡ ਮਰਹਾਣਾ ਹੀ ਠੀਕ ਆ ਮੈਨੂੰ ਬਹੁਤ ਵਧੀਆ ਲੱਗਿਆ ਭਰਾ ਤੇਰੇ ਨਾਲ ਮਿਲ ਕੇ ਨਹੀਂ ਮੈਂ ਭਾਜੀ ਮੈਂ ਤਾਂ ਨਹੀਂ ਨਹੀਂ ਮੇਰਾ ਉਹ ਨਾ ਭਰਾ ਮੇਰਾ ਮੈਨੂੰ ਮੈਂ ਤਾਂ ਬਹੁਤ ਇੰਨੀਆਂ ਵੀਡੀਓ ਵੇਖਦਾ ਨਾ ਬਹੁਤ ਜ਼ਿਆਦੀਆਂ ਹਾਂਜੀ ਬਹੁਤ ਜ਼ਿਆਦੀਆਂ ਕਦੀ ਤੁਸੀਂ 에어ਪੋਰਟ ਤੋਂ ਲੈਣ ਜਾਂਦੇ ਸੀ ਇਹਨੂੰ ਕਦੀ ਕਿਤੇ ਕਦੀ ਕਿਤੇ ਬਹੁਤ ਜ਼ਿਆਦੀਆਂ ਕੋਈ ਗੱਲ ਨਹੀਂ ਵੀਰੇ ਅਸੀਂ ਤੇਰੇ ਨਾਲ ਖੜੇ ਹਾਂ ਠੀਕ ਹੈ ਜੀ ਸਾਰੇ ਭਰਾਵਾਂ ਦੇ ਨਾਲ ਖੜੇ ਹਾਂ ਇਕੱਲਾ ਤੇਰੇ ਨਾਲ ਹੀ ਸਾਰੇ ਭਰਾਵਾਂ ਦੇ ਨਾਲ ਖੜੇ ਹਾਂ ਠੀਕ ਹੈ ਜੀ ਜਦੋਂ ਤੇਰਾ ਦਿਲ ਕਰਦਾ ਆ ਮੇਰਾ ਨੰਬਰ ਹੀ ਆ ਜੀ ਜੇ ਬਹੁਤੀ ਗੱਲ ਆ ਹੁਣ ਜਾਣਾ ਹੁਣ ਚੱਲ ਜਾ ਪਰਿਵਾਰ ਨਾਲ ਗੱਲ ਕਰ ਲਾ ਆਪਣਾ ਮਨ ਬਣਾ ਲਾ ਨਹੀਂ ਨਹੀਂ ਮਨ ਬਾਬਾ ਜੀ ਮੈਂ ਬਾਬਾ ਜੀ ਨੰਬਰ ਖਰਾਬ ਹੋ ਜਾਣਾ ਇਹਦਾ ਨੰਬਰ ਆਪਣਾ ਨੂੰ ਰੱਖ ਲਾ ਜੇਬ 'ਚ ਪਾ ਲਾ ਠੀਕ ਹੈ ਜੀ ਬੜਾ ਮੈਂ ਖੁਸ਼ ਹਾਂ ਮਤਲਬ ਵੀ ਇੰਨਾ ਕੁ ਜ਼ਿਆਦਾ ਹੁਣ ਤੁਹਾਨੂੰ ਮੈਂ ਕਿੱਦਾਂ ਦੱਸਾਂ ਨੇ ਮੈਨੂੰ ਮਿਲਾਤਾ ਮੈਂ ਇੰਨਾ ਹੀ ਜ਼ਿਆਦਾ ਖੁਸ਼ ਹਾਂ ਗੱਲ ਕਰਨ ਵਾਲੀ ਮਿਲਾਤਾ ਭਾਜੀ ਇੰਨੇ ਕੁ ਮੈਂ ਵੀਡੀਓ ਵੇਖਦਾ ਨਾ ਵੀ ਮਤਲਬ ਗੱਲਾਂ ਦਾ ਵੀ ਇੰਨਾ ਮਤਲਬ ਵੀ ਮੈਨੂੰ ਯਕੀਨ ਹੁੰਦਾ ਚਾਹੇ ਵਿਸ਼ਵਾਸ ਵੀ ਭਾਜੀ ਇੰਨਾ ਕੰਮ ਕਰਦੇ ਆ ਜਾਂ ਕਿੱਦਾਂ ਇੱਕ ਦਿਨ ਤੁਸੀਂ ਉੱਥੇ ਆਪਣੇ ਬਿਆਸ ਵੀ ਗਏ ਪਤਾ ਨਹੀਂ ਮੈਂ ਕਿੰਨੀਆਂ ਕੁ ਜ਼ਿਆਦੀਆਂ ਇੱਦਾਂ ਹੀ ਵੀਡੀਓ ਵੇਖਦਾ ਰਹਿੰਦਾ ਹੁੰਦਾ ਇੱਦਾਂ ਹੀ ਦਿਨ ਰਾਤ ਹੀ ਇਹੋ ਚੀਜ਼ਾਂ ਕੋਈ ਗੱਲ ਨਹੀਂ ਭਰਾ ਤੇ ਅੱਜ ਤੇ ਮੈਨੂੰ ਰੱਬ ਹੀ ਮਿਲਾਤਾ ਆਈਡੀ ਕੀ ਬਾਬਾ ਜੀ ਆਪਣੀ ਹਾਂ ਬਾਬਾ ਰਤਨ ਦੇਵ ਸੇਵਾ ਸੈਟੀ ਆ ਉਹ ਗੱਡੀ ਦੇ ਮਗਰ ਵੀ ਲਿਖਿਆ ਹਾਂ ਯੂਟਿਊਬ ਫੇਸਬੁੱਕ ਇੰਸਟਾਗ੍ਰਾਮ ਮੈਂ ਤੇ ਆ ਤਾਂ ਮੈਂ ਵੇਖ ਕੇ ਤੇ ਵੇਖ ਕੇ ਹੀ ਉਦਾਂ ਮਤਲਬ ਬੰਨਣ ਡਿਆ ਤੁਹਾਨੂੰ ਨਹੀਂ ਹਲੇ ਤੁਹਾਡੇ ਦਰਸ਼ਨ ਹੀ ਕੀਤੇ ਵੀ ਮੈਂ ਵੇਖ ਕੇ ਬੈਠਾ ਕਿ ਵੀਰ ਕਹਿੰਦਾ ਕਿ ਪਰਨਾ ਦੇ ਬਾਬਾ ਜੀ ਦੀ ਗੱਲ ਚ ਨਾ ਮੈਂ ਮਚਾਈ ਦਵਾਂ ਗੱਲ ਚ ਪਾ ਸੱਤੇ ਪੰਨਾ ਤੇ ਉਹ ਹਾਂ ਤੇ ਤੁਹਾਡੀ ਕਟਿੰਗ ਹੀ ਇੱਥੇ ਹੈ ਨਾ ਤੁਸੀਂ ਇੱਥੇ ਖੜੇ ਸੀਗੇ ਹਾਂਜੀ ਇੱਥੇ ਖੜੇ ਕੋਈ ਗੱਲ ਨਹੀਂ ਭਰਾ ਜਿੰਨੀ ਵੀ ਦਵਾਈ ਖਰਾਕ ਤੈਨੂੰ ਆਪਾਂ ਸੇਵਾ ਦੇ ਵਿੱਚ ਸੰਸਥਾ ਵੱਲੋਂ ਦਵਾਂਗੇ ਨਹੀਂ ਮੈਂ ਸੇਵਾ ਹੀ ਕਰਨਾ ਚਾਹੁੰਦਾ ਬਾਬਾ ਜੀ ਤੂੰ ਮੇਰੇ ਨਾਲ ਰਹਿ ਤੂੰ ਮੇਰੇ ਨਾਲ ਅੱਜ ਵੀ ਜਾ ਸਕਦਾ ਕੱਲ ਵੀ ਆ ਸਕਦਾ ਜਾਣਾ ਭਾਈ ਇਹਦੇ ਨਾਲ ਜਾ ਸਕਦਾ ਜਦੋਂ ਮਰਜ਼ੀ ਇੱਕ ਮਿੰਟ ਮੈਂ ਨਾ ਅੱਜ ਕੱਪੜੇ ਲੈ ਲਾਂ ਉੱਥੋਂ
ਹਾਂ ਕੱਪੜੇ ਲੈ ਲਈ ਪਰ ਕੱਪੜੇ ਲੈ ਲਈ ਆਪਣੇ ਠੀਕ ਆ ਕੱਲ ਨੂੰ ਮੈਂ ਆਪਣੇ ਪਿੰਡ ਮਰਾਣੀ ਆ ਹਾਂ ਕੋਈ ਗੱਲ ਨਹੀਂ ਭਰਾ ਜੀ ਆਇਆਂ ਨੂੰ ਤੇਰਾ ਮੇਰਾ ਵੀ ਠੀਕ ਆ ਹਾਂ ਖਾਲਸਾ ਜੀ ਬੋਲੋ ਜਿਹੜਾ ਮਰਜ਼ੀ ਆ ਜੀ ਹਨਾ ਇਹਦੇ ਰੱਬ ਹੀ ਪਰਮਾਤਮਾ ਹੀ ਮਿਲ ਗਿਆ ਮੈਨੂੰ ਤੇ ਅੱਜ ਕੋਈ ਗੱਲ ਨਹੀਂ ਗੁਰੂ ਘਰੇ ਅਰਦਾਸ ਕਰਕੇ ਗੁਰੂ ਘਰ ਮੱਥਾ ਟੇਕ ਕੇ ਆਪਣੇ ਕੋਲ ਆ ਜੀ ਕਿਤੇ ਜਾਈਦਾ ਜੀ ਦਰਸ਼ਨ ਕਰੀਦੇ ਆ ਠੀਕ ਹੈ ਜਿੱਥੇ ਮਤਲਬ ਸਾਊਂਡ ਨੂੰ ਮਿਲ ਜੇ ਉੱਥੇ ਸੌਂ ਜਾਈਦਾ ਆ ਠੀਕ ਹੈ ਕੋਈ ਗੱਲ ਅੱਜ ਤੇ ਪਰਮਾਤਮਾ ਹੀ ਮਿਲ ਗਿਆ ਮੈਨੂੰ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਬੜਾ ਮੈਂ ਵਾਹਿਗੁਰੂ ਗੁਰੂ ਦੀ ਨਗਰੀ 'ਚ ਰਹਿਣਾ ਮੇਰਾ ਵੀਰ ਰੱਬ ਅੱਗੇ ਅਰਦਾਸ ਕਰ ਠੀਕ ਹੈ ਜੀ ਨਿਆਸਰਿਆਂ ਦਾ ਉਹ ਆਸਰਾ ਵਾ ਨਿਪੰਦਿਆਂ ਦੀ ਉਹ ਪੱਤ ਵਾ ਉਹਦੇ ਗਰਦਾਸ ਕਰਕੇ ਰੱਬਾ ਮੈਂ ਦਲਦਲ 'ਚ ਵੜ ਚੁੱਕਾ ਵਾਂ ਅਤੇ ਹੁਣ ਮੈਨੂੰ ਕਢਾ ਤੂੰ ਨਾ ਕਢਾਊਗਾ ਤੂੰ ਬਾਂਹ 'ਤੇ ਫੜਾ ਉਹਨੂੰ ਇੱਕ ਰਿਆ ਉਹਦੀ ਜੇ ਉਹ ਨਾ ਫੜੂ ਤਾਂ ਦੱਸੀ ਠੀਕ ਆ ਕੋਈ ਗੱਲ ਨਹੀਂ ਮੇਰੇ ਵੀਰ ਜੇ ਮੈਂ ਤੈਨੂੰ ਕਹਿੰਦਾ ਭਾਵੇਂ ਮੇਰਾ ਹੋਣ ਚੱਲ ਵੜ ਕੱਪੜੇ ਬਾਬਾ ਜੀ ਹਾਂ ਤੂੰ ਮੇਰਾ ਵੀਰ ਕੱਪੜੇ ਲੈ ਲਾ ਪਰਿਵਾਰ ਨਾਲ ਗੱਲ ਕਰ ਲਾ ਰਹਿਣਾ ਚਾਹੁੰਦਾ ਜੇ ਤੁਹਾਡੇ ਚਰਨਾਂ 'ਚ ਜੇ ਤੁਸੀਂ ਰੱਖਣਾ ਚਾਹੁੰਦੇ ਕੋਈ ਗੱਲ ਨਹੀਂ ਮੇਰਾ ਵੀਰ ਜਦੋਂ ਮਰਜ਼ੀ ਆ ਨਹੀਂ ਨਹੀਂ ਭਰਾ ਤੂੰ ਜਦੋਂ ਮਰਜ਼ੀ ਆ ਜੀ ਤੇਰੇ ਲਈ ਹਮੇਸ਼ਾ ਆਪਣਾ ਜਿਹੜਾ ਦਰਵਾਜ਼ਾ ਵਾ ਆਸ਼ਰਮ ਦਾ ਸੰਗਤ ਦਾ ਦਰਵਾਜ਼ਾ ਖੁੱਲ੍ਹਾ ਰਿਕੁਐਸਟ ਹੈ ਭਾਈ ਮੈਂ ਇੰਨੇ ਵੀਡੀਓ ਵੇਖਣਾ ਵੇਖਣਾ ਤੁਸੀਂ ਇੱਕ ਦਿਨ ਜਿਹੜੀ ਅਮਰੀਕਾ ਬੀਬੀ ਰਹਿੰਦੀ ਉਹਨਾਂ ਨੂੰ ਕੜਿਆ ਹਾਂਜੀ ਹਾਂਜੀ ਗੁਰਦੁਆਰਾ ਸਾਹਿਬ ਬਾ ਇੰਨਾ ਜ਼ਿਆਦਾ ਮਤਲਬ ਖੁਸ਼ ਹੁੰਦਾ ਨਾ ਮੈਂ ਵੀਡੀਓ ਵੇਖ ਵੇਲੋ ਵੀਰੋ ਕਿੰਨੀ ਜਵਾਨੀ ਆ ਰੋ ਰਹੀ ਆ ਠੀਕ ਹੈ ਜੀ ਕਿੰਨੀ ਜਵਾਨੀ ਰੋ ਰਹੀ ਵਿਚਾਰੀ ਇਹਨਾਂ ਨੂੰ ਬਸ ਆਪਣੀ ਰਿਸ਼ਵਤ ਦੇਖਦੀ ਆ ਉਹਨਾਂ ਦਾ ਇੱਧਰ ਇੱਧਰ ਫਾਇਜ ਹਾਂ ਕਿੱਡਾ ਸੋਹਣਾ ਮੁੰਡਾ ਕੀ ਹਾਲ ਬਣਿਆ ਤਾਂ ਕੋਈ ਗੱਲ ਨਹੀਂ ਮੇਰਾ ਭਰਾ ਤੇਰੇ ਲਈ ਆਪਾਂ ਹਾਜ਼ਰ ਹਾਂ ਠੀਕ ਆ ਅੱਜ ਆ ਜੀ ਕੱਲ੍ਹ ਨੂੰ ਆ ਜੀ ਠੀਕ ਆ ਜੇ ਕਹਿੰਦਾ ਮੈਂ ਘਰੋਂ ਆਣ ਕੇ ਲੈ ਜਾਊ ਤੈਨੂੰ ਹੋਰ ਦੱਸ ਮੇਰਾ ਅੱਖਾਂ 'ਚ ਪਾਣੀ ਆ ਗਿਆ ਘਰੇ ਦਰਸ਼ਨ ਹੀ ਹੋ ਗਏ ਇੰਨੇ ਮੈਨੂੰ ਬੜਾ ਚੱਲ ਰੋ ਨਾ ਰੋ ਨਾ ਰੋ ਨਾ ਬਾਬਾ ਜੀ ਕੋਈ ਗੱਲ ਨਹੀਂ ਭਰਾ ਧੰਨ ਗੁਰੂ ਰਾਮਦਾਸ ਤੈਨੂੰ ਡੀਕਾਂਗੇ ਮੇਰਾ ਵੀਰ ਕੱਪੜੇ ਲੈ ਲੈਣੇ ਸਵੇਰੇ ਮੈਂ ਹਾਂ ਜੀ ਮੇਰਾ ਵੀਰ ਸਵੇਰੇ ਮੈਂ ਸਵੇਰੇ ਇੱਕ ਦੋ ਵਜੇ ਤੱਕ ਆਸ਼ਰਮ ਜੀ ਹਾਂ ਬਾਅਦ ਵਿੱਚ ਮੈਂ ਜਾਣਾ ਉੱਥੇ ਜੀਰੇ ਜਾਣਾ ਵਾ ਠੀਕ ਆ ਜਦੋਂ ਮੇਰਾ ਭਰਾ ਮੈਂ ਆਪਣਾ ਪਰਸਨਲ ਨੰਬਰ ਦਿੱਤਾ ਤੈਨੂੰ ਠੀਕ ਰੱਖੀ ਜਦੋਂ ਫੋਨ ਲਾਉਣਾ ਮੈਨੂੰ ਇਸੇ ਨੰਬਰ ਤੋਂ ਲਾ ਦੇ ਤੇ ਤੂੰ ਕਹਿ ਦੇ ਵੀਰੇ ਆਪਾਂ ਅੰਮ੍ਰਿਤਸਰ ਮਿਲੇ ਹਾਂ